राणा गुरजीत साडे नाल ने। सदन आ बुलाना बहुत जरूरी सी। भगवंत मान जी ने और आम आदमी पार्टी जी ने इस एक दिन का स्पेशल सैशन रेजोल्यूशन पास करने लिए बुलाया, वो मैं शलाघा करता। और कांग्रेस पार्टी ने ये अपने अपने विचार भी दते और आश्वासन दिता कि इस रेजोल्यूशन दे विच असी तुहाडा पूरा साथ देंगे और जिथे तई भी तुसी इस लड़ाई में लैके जाओगे। पंजाब के हितों लिए कांग्रेस पार्टी किसी तो पिछे नहीं है, इस गल का आश्वासन असी दिता। जिहड़ा चंडीगढ़ का इशू आया उन्होंने लैके कहा भी पंजाब दे हितां च लगातार डाका पै रहा है। हाँ, ये तो शुरुआत है, चंडीगढ़ तो शुरुआत है, फिर पानिया की गल होएगी, फिर होर बड़े मसले ने साडे जिन्हां बारे सानू वाटर टैसट किया गया कि असी सहने हाँ कि नहीं सहते। ये हुण सहन लड़ाई की आ, मुद्दा यह आ कि भारत सरकार बीजेपी वेखना चाहती आ कि वाटर टेस्ट कर रही है छोटा जिहा एक सालवो छड़ के कि असी बर्दाश्त करते कि नहीं करते। पर एक दिन दा सेशन तुहानू लगदा है इहो मुद्दे लई या कि लंबी लड़ाई दी गल कर रहे हैं पर खाली एक कागजी कार्रवाई ना बन के रह जाए? देखो हुण इन्हां ने जे एक दिन दा सेशन सद्या मैं उहदा भी स्वागत करदा। अगर ये लंबी बहस करके पंजाब दे होर भी जिहड़े मुद्दे आ उहनां नूं भी नाल इनकलूड किया जाए और हरेक नूं बोलण दा मौका मिल जाए तो वह ज़्यादा चंगी गल हुई सी। और यही गल्लां आम आदमी पार्टी अकाली दल साढ़े ते कांग्रेस दे राज आरोप लाउंदे रहे कि कांग्रेस सारे नूं टाइम नहीं दिंदी, सारे स्पीकर नूं बोलण दा मौका नहीं मिलता। हले तक किदां देखदे हो आम आदमी पार्टी दे कार्यकाल नूं? 300 यूनिट फ्री दी गल होए, जैतों वाला एपीसोड होया। देखो जी, जैतों वाले की तो नखेधी करते हैं। शहीद आजम भगत सिंह उन्हां दी पग बन के और उत्थे दा MLA आप जाके कब्जा कराए, वो तो मेरे ख्याल माननीय मुख्यमंत्री जी भी इन सीरीयसली लैणगे, उन्होंने गलत कहणगे, मेरा विश्वास है। और लेकिन वो कह ना कह मैं ये निखेधी करता। मानसा बड़ी तलखी सी, चलो कई दफा हो जाती है पंजाबी नागरिकता चेंज कराने। हिंदुस्तान च पैदा होया कोई बच्चा वो अमरीकन सिटीजन हो फिर वो दोबारा नागरिकता अपनी चेंज करा ले तो किसी के ढिड च की पीड़ है भाई? वो MLA बन के आया जिहोजा अमन अरोड़ा हो जा राणा इंद्र प्रताप सिंह आ, यदी तकलीफ क्यों हुई अमन अरोड़े ने? वैसे वो ते नहीं की उन्हें, वो कितने होर निशाना मारिया राणे इंद्र प्रताप ते नहीं, मैं नहीं क्लियर। मैं हाँ कहो हो सकता कितने होर पे क्या, मैनू नहीं लगता इंद्र प्रताप। ठीक है सर, थैंक यू, थैंक यू सो मच, बहुत मेहरबानी गलबात दे लई। राणा जी तलखी च काफी नजर आए जी अज गल करी जावे। कौन मैं? नहीं नहीं CM साहब। नहीं वेखो, एक गल मैं कैटेगोरिकली एक्सेप्ट करांगा कि तेरा वाला कित्थे आ लाला नाल ही। देखो एक गल मैं बिल्कुल एडमिट करांगा कि राणा इंद्र प्रताप सिंह नवा पहली बार सदन च आया, शायद उन्होंने ये नहीं पता कि जदों CM बोलता होवे मुख्यमंत्री बोले तो किसी नूं बोलना नहीं चाहिए, मुख्यमंत्री नूं टोकना नहीं चाहिए। लेकिन जे हुण इंद्र प्रताप का पक्ष वेखीए तो वह अपनी गल रखनी चाहता सी जिहदा टाइम स्पीकर साहब ने उन्हूं नहीं दिता। और दूजे बन्ने फिर पत्रकारों ने मैनूं कुछ बोलिया कि भी शायद मेरे खानदान दे उत्ते CM साहब ने कोई
टिप्पणी की थी या भाई जे की थी टिप्पणी सीएम साहब कह टिप्पणी तो फिर जवाब मैं दूंगा। जे गल्लां नहीं रखनियां सिर्फ एक मूर्तियां अगर आए तो चले गए ओदा भी फायदा नहीं, लेकिन ਸੀਐਮ ਜਦੋਂ ਬੋਲੇ ਉਦੋਂ ਨਹੀਂ ਬੋਲਣਾ ਚਾਹੀਦਾ। ਕੀ ਮਸਲਾ ਹੋਇਆ ਸੀ ਜਦੋਂ ਤੁਸੀਂ ਖੜੇ ਹੋਏ ਹੋ? ਮੈਂ ਖੜਾ ਹੋ ਕੇ ਰਾਣਾ ਇੰਦਰ ਪ੍ਰਤਾਪ ਨੂੰ ਬਿਠਾਉਣਾ ਚਾਹੁੰਦਾ ਸੀ ਕਿ ਵੀ ਬੈਠ ਜਾ, ਸੀਐਮ ਸਾਹਿਬ ਬੋਲ ਰਹੇ ਆ ਤੇ ਜਦੋਂ ਸੀਐਮ ਬੋਲੇ ਉਦੋਂ ਕਿਸੇ ਦਾ ਹੱਕ ਨਹੀਂ ਬੋਲਣ। ਰਾਣਾ ਸਾਹਿਬ ਵੱਡੇ ਵੱਡੇ ਐਲਾਨ ਹੋ ਰਹੇ ਨੇ ਪਰ ਸੈਂਟਰ ਸਰਕਾਰ ਦੇ ਵੱਲੋਂ ਚਾਹੇ ਚੰਡੀਗੜ੍ਹ ਹੋਵੇ ਚਾਹੇ ਬੀਬੀਐਮ ਹੋਵੇ ਵੱਡੇ ਝਟਕੇ ਬਿਜਲੀ ਨੂੰ ਲੈ ਕੇ ਵੱਡੇ ਝਟਕੇ ਦਿੱਤੇ ਜਾ ਰਹੇ ਨੇ ਪੰਜਾਬ ਨੂੰ, ਉੱਧਰ ਵੱਡੇ ਵੱਡੇ ਐਲਾਨ ਹੋ ਰਹੇ ਨੇ ਫ੍ਰੀ ਬਿਜਲੀ ਮਿਲੇਗੀ ਯਾਰ। ਅਸੀਂ ਨਾ ਸਾਡੀ ਪ੍ਰੋਬਲਮ ਇਹ ਆ, ਗੱਲ ਕਿ ਇਹ ਨਹੀਂ ਕਿ ਸਰਕਾਰ ਕਿਹਦੀ ਆ, ਆ ਗੱਲ ਕਰ ਦੇਣੀ ਆ ਹੈਂਜੀ। ਬੰਦਾ ਬਿਮਾਰ ਹੋਇਆ, ਕੋਵਿਡ ਆਇਆ, ਆਕਸੀਜਨ ਲੱਭਦੇ ਫਿਰੋ, ਕੋਵਿਡ ਖਤਮ ਹੋ ਗਿਆ ਅਤੇ ਆਕਸੀਜਨ ਨੂੰ ਭੁੱਲ ਜਾਣਾ, ਕੋਵਿਡ ਨੂੰ ਭੁੱਲ ਜਾਣਾ, ਇਹ ਸਾਰੀਆਂ ਗੱਲਾਂ। ਜੇ ਬਿਜਲੀ ਦਾ ਸੰਕਟ ਅੱਜ ਆਇਆ ਕਿ ਪਿਛਲੇ ਸਾਲ ਨਹੀਂ ਆਇਆ ਸੀ ਹੈਂਜੀ, ਕੀ ਆਉਣ ਵਾਲੇ ਸਾਲਾਂ 'ਚ ਨਹੀਂ ਆਉਣਾ? ਇਹ 'ਤੇ ਚਰਚਾ ਹੋਣੀ ਚਾਹੀਦੀ ਆ। ਰੱਖਣਾ ਜਿੱਦਾਂ ਅੱਜ ਸੈਸ਼ਨ ਰੱਖਿਆ ਬਿਜਲੀ ਦੇ ਸੰਕਟ 'ਤੇ, ਆਉਣ ਵਾਲੇ ਭਵਿੱਖ 'ਤੇ ਪੰਜਾਬ ਨੂੰ ਕੀ ਚਾਹੀਦਾ ਬਿਜਲੀ ਦੇ, ਇਹ ਗੱਲ ਕਰਨ ਮੇਰੇ ਨਾਲ ਰਾਣਾ ਦੱਸੋ। ਭਗਵੰਤ ਮਾਨ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਇੱਕ ਲੋਕਾਂ ਨੂੰ ਤੁਸੀਂ ਜੋਬ ਦਵਾਓ, ਲੋਕ ਬਿਜਲੀ ਦੇ ਬਿੱਲ ਸਾਰਾ ਕੁਝ ਆਪੇ ਪਾਲਣਗੇ, ਹੁਣ ਆਪ ਹੀ 300 ਬਿੱਲ 300 ਜਿਹੜੀ ਯੂਨਿਟ ਫ੍ਰੀ ਕਰਤੀ ਹੈ। ਉਹ ਮਾਫ ਨਹੀਂ ਹੋਈ ਰਾਣਾ ਜੀ, ਉਹਦੇ ਤੇ ਹਰਾ ਪੈਨ ਨਹੀਂ ਚੱਲਿਆ ਮੁੜ ਕੇ, ਉਹ ਇਤਨੀ ਸਰਕਾਰ ਵਾਲੇ ਰੇਟ ਹੋ ਗਏ। ਦੇਖੋ ਇਸ ਤਰ੍ਹਾਂ ਆ, ਪਹਿਲਾਂ ਇਸ ਗੱਲ ਦਾ ਪੂਰੀ ਸਾਫ ਹੋ ਜਾਏ ਕਿ ਕਰ ਕੀ ਰਿਹਾ, ਉਹਦੇ ਪਰ ਟਿੱਪਣੀ ਕਰਨੀ ਚਾਹੀਦੀ ਮੈਨੂੰ। ਰਾਣਾ ਜੀ ਇੱਕ ਸਵਾਲ ਹੋਰ ਆ, ਰਵਨੀਤ ਬਿੱਟੂ ਕਹਿੰਦੇ ਨੇ, ਕਹਿੰਦੇ ਵੀ ਵਧੀਆ ਜਿਹੜਾ ਪ੍ਰਧਾਨ ਹੋਣਾ ਚਾਹੀਦਾ, ਪਹਿਲਾਂ ਮੰਗੋ ਗਧੇ ਨਹੀਂ ਲਿਆਉਣੇ ਚਾਹੀਦੇ। ਦੇਖੋ ਯਾਰ ਰਾਣਾ ਇਹਨਾਂ ਗੱਲਾਂ 'ਚ ਨਹੀਂ ਪੈਂਦਾ, ਰਾਣੇ ਰਾਜੇ ਦੀ ਗੱਲ ਤਾਂ ਸਿੱਧੂ ਸਾਹਿਬ ਨੇ ਵੀ ਕੀਤੀ ਸੀ। ਇੱਕ ਮਿੰਟ ਜੀ, ਰਾਣੇ ਰਾਜੇ ਦੀ ਗੱਲ ਅੱਜ ਵਿਧਾਨ ਸਭਾ 'ਚ ਵੀ ਹੋਈ ਆ, ਤੁਸੀਂ ਰਾਜੇ ਨੂੰ ਜੋ ਮਰਜ਼ੀ ਕਰੋ, ਮੈਂ ਕੁਛ ਨਹੀਂ ਕਹਿੰਦਾ, ਰਾਣੇ ਨੂੰ ਕਹੋਗੇ ਤਾਂ ਬੋਲੂਗਾ ਰਾਣਾ। ਇਹ ਮੇਰੇ ਹੱਥ 'ਚ ਨਹੀਂ, ਤੁਸੀਂ ਰੇਸ 'ਚੋਂ ਜੀ, ਮੈਂ ਰੇਸ 'ਚ ਨਹੀਂ, ਮੇਰੇ ਲਈ ਤੇ ਜਿਹਨੂੰ ਬਣਾ ਕੇ ਦੇ ਦੇਣਗੇ ਨਾ ਭੇਜ ਦੇਣਗੇ, ਮੈਂ ਉਹਦੇ ਮਗਰ ਲੱਗ ਜਾਊਂ। ਰਾਣਾ ਜੀ ਇਸੇ ਤੇ ਸਵਾਲ, ਤੁਸੀਂ ਅੰਦਰ ਖੜੇ ਹੋ ਕੇ ਕਿਹਾ ਕਿ ਮੈਂ ਤਾਂ ਆਪਣੇ ਪ੍ਰਧਾਨ ਨਾਲ ਵੀ ਲੜ ਪਿਆ ਰਾਣੇ ਰਾਜੇ ਦੇ ਉੱਤੇ, ਅੱਜ ਤੁਸੀਂ ਅੰਦਰ ਵੀ ਗੱਲ ਕੀਤੀ, ਹਾਂ ਤੇ ਉਹ ਨੂੰ ਕੀ ਗੱਲ ਕੀ ਹੋਈ? ਗੱਲ ਇਹ ਸੀ ਕਿ ਉਹਨਾਂ ਨੇ ਕਿਹਾ ਰਾਣੇ ਰਾਜਿਆਂ ਦਾ ਰਾਜ ਨਹੀਂ, ਇਹ ਡੱਬੇ 'ਚ ਚੁਣ ਕੇ ਆਏ ਹੈ ਅਸੀਂ ਲੋਕ। ਠੀਕ ਹੈ, ਕਈ ਦਫਾ ਤਾਂ ਬੰਦਾ ਵੱਧ ਘੱਟ ਕਹਿ ਵੀ ਜਾਂਦਾ, ਫਿਰ ਕਰੈਕਸ਼ਨ ਕਰਾਉਣਾ ਮੇਰਾ ਫਰਜ਼ ਸੀ। ਮੈਂ ਤਾਂ ਸਿਰਫ ਉੱਠ ਕੇ ਇੰਨਾ ਹੀ ਕਿਹਾ ਕਿ ਭਾਈ ਰਾਣੇ ਰਾਜੇ ਦੀ ਗੱਲ ਤਾਂ ਮੇਰੇ ਪ੍ਰਧਾਨ ਨੇ ਵੀ ਕਹੀ ਸੀ, ਮੈਂ ਤਾਂ ਉਹ ਨਹੀਂ ਬਰਦਾਸ਼ਤ ਕੀਤੀ, ਅਤੇ ਤੁਸੀਂ ਅੱਜ ਮੇਰੇ ਸਾਹਮਣੇ ਹੀ ਕਹਿ ਰਹੇ ਹੋ, ਜਦਕਿ ਦੋ ਰਾਣੇ ਡੱਬੇ 'ਚ ਹੀ ਉਹਨਾਂ ਨੂੰ ਵੋਟਾਂ ਪਈਆਂ, ਉਹਨਾਂ ਨੂੰ ਕੋਈ ਹੋਰ ਵੋਟਾਂ ਤਾਂ ਪਈਆਂ ਨਹੀਂ, ਉਹ ਵੀ ਜਨਤਾ ਨੇ ਚੁਣ ਕੇ ਭੇਜੇ ਆ। ਰਾਣੇ ਜੱਟ ਵੀ ਹੁੰਦੇ ਆ, ਰਾਣੇ ਰਾਜਪੂਤ ਵੀ ਨੇ, ਰਾਣੇ ਗੁੱਜਰ ਵੀ ਨੇ, ਰਾਣੇ ਸੁਨਿਆਰੇ ਵੀ ਆ, ਤੇ ਤੁਸੀਂ ਦੇਖੋ ਕਿੰਨੇ ਬੰਦਿਆਂ ਦੀ ਤੁਸੀਂ ਫੀਲਿੰਗਸ ਨੂੰ ਹਰਟ ਕਰ ਰਹੇ ਹੋ, ਇਹ ਕਿਆ ਸੀ? ਤੁਹਾਡੇ ਸਾਥੀ ਸੁਖਪਾਲ ਖਹਿਰਾ ਕਹਿੰਦੇ ਕਿ ਦੁਨੀਆ ਚਾਹ ਰਹੀ ਹੈ, ਜਨਤਾ ਚਾਹ ਰਹੀ ਹੈ, ਮੈਨੂੰ LOP ਬਣਾ ਦਿੱਤਾ ਜਾਏ। ਬਈ ਕਾਂਗਰਸ ਪਾਰਟੀ ਕਿਸੇ ਨੂੰ ਵੀ LOP ਬਣਾਏਗੀ, ਮੈਂ ਉਹਨੂੰ ਲੀਡਰ ਮੰਨ ਲਊਂਗਾ। ਸੁਖਪਾਲ ਖਹਿਰਾ ਨੂੰ ਵੀ ਤੁਸੀਂ ਕਿਹਾ ਸੀ ਕਿ ਚੰਡੀਗੜ੍ਹ ਹਾਲੇ ਤਾਂ ਸ਼ੁਰੂਆਤ ਹੈ ਇਹਨਾਂ ਵੱਲੋਂ, ਗਵਰਨਰ ਸਾਹਿਬ ਕੁਝ ਜਿਹੜੇ ਸਰਹੱਦੀ ਇਲਾਕੇ ਹੈਗੇ ਆ ਉੱਥੇ ਜਾ ਰਹੇ ਨੇ, ਲੋਕਾਂ ਨਾਲ ਗੱਲ ਕਰਨਗੇ, ਉਹਨਾਂ ਦੀਆਂ ਲੋਕਾਂ ਦੀਆਂ ਸਮੱਸਿਆਵਾਂ ਵੀ ਪੁੱਛਣਗੇ, ਔਰ ਨਾਲ ਕਹਿੰਦੇ ਨੇ ਕਿ ਜਿਹੜਾ BSF ਦਾ ਘੇਰਾ ਵਧਾਇਆ ਉਹਦੇ ਨਾਲ ਤੁਹਾਨੂੰ ਕੀ ਤਕਲੀਫਾਂ ਆਈਆਂ, ਕੀ ਸਮੱਸਿਆਵਾਂ ਆਈਆਂ? ਇਹ ਸਿਆਸੀ ਵਿਹੜੇ ਦੇ ਵਿੱਚ ਇਹ ਚਰਚਾ ਹੈ ਕਿ BJP ਇਹ ਗਵਰਨਰ ਸਾਹਿਬ ਦੇ ਥਰੂ ਕਰ ਇੱਕ ਸਿਆਸਤ ਕਰਨਾ ਚਾਹੁੰਦਾ ਹੈ, ਗਵਰਨਰ ਦੇ ਥਰੂ ਸਿਆਸਤ ਕਰਨੀ ਚਾਹੁੰਦੇ ਆ, ਅਤੇ ਇਹਦੇ 'ਤੇ ਵੀ ਇੱਕ ਦਿਨ ਸਦਨ 'ਚ 2 ਦਿਨ ਬਹਿਸ ਕਰਾਓ, ਸਾਰੇ ਜਾਣੇ ਆਪਣੀ ਆਪਣੀ ਗੱਲ ਰੱਖਣ, ਰਾਣਾ ਵੀ ਰੱਖੇਗਾ। ਰਾਣੇ ਨੇ 50 ਕਿਲੋਮੀਟਰ 'ਤੇ ਜਿੱਦਣ ਇਹ 50 ਕਿਲੋਮੀਟਰ ਕੀਤਾ ਸੀ ਉੱਦਣ ਮੈਂ ਟਿੱਪਣੀ ਕੀਤੀ ਸੀ, ਔਰ ਮੈਂ ਕਿਹਾ ਸੀਗਾ ਕਿ 50 ਕਿਲੋਮੀਟਰ ਤਾਂ ਹੁਣ ਜੇ ਇਹਨਾਂ ਨੇ ਕਹਿ ਦਿੱਤਾ ਤਾਂ ਇਹਨਾਂ ਨੇ ਕਰ ਦੇਣਾ, 15 ਕਿਲੋਮੀਟਰ ਸਾਡੇ ਤੋਂ ਹਟਾਇਆ ਨਹੀਂ ਗਿਆ, ਅਤੇ 50 ਕਿਲੋਮੀਟਰ 'ਚ ਕੀ ਚਾਹੀਦਾ ਉਹਦੇ ਬਾਰੇ, ਚਾਹੇ ਇੰਡਸਟਰੀਲਾਈਜੇਸ਼ਨ ਦੀ ਗੱਲ, ਇੰਡਸਟਰੀਅਲ ਇਨਸੈਂਟਿਵਸ ਦੀ ਪੈਕੇਜ ਦੀ, ਬੇਰੁਜ਼ਗਾਰੀ ਦੀ ਦੂਰ ਕਰਨ ਦੀ, ਬੇਰੁਜ਼ਗਾਰੀ ਤਾਂ ਹੀ ਦੂਰ ਹੋਏਗੀ ਨਾ ਜੇ ਇੰਡਸਟਰੀ ਆਏਗੀ, ਹੁਣ ਸਰਕਾਰੀ ਨੌਕਰੀਆਂ ਤਾਂ ਸਾਰਿਆਂ ਨੂੰ ਦੇ ਵੀ ਨਹੀਂ ਦੇਣੀਆਂ, ਅਤੇ ਇਹ ਸਾਰੀਆਂ ਗੱਲਾਂ ਨੂੰ ਵੇਖਦੇ ਹੋਏ ਮੈਂ CM ਸਾਹਿਬ ਨੂੰ ਬੇਨਤੀ 2 ਦਿਨ ਪਹਿਲਾਂ 1-2 ਚੈਨਲਾਂ 'ਤੇ ਕੀਤੀ ਆ, ਮੈਂ ਹੁਣ ਕਰਨੀ ਚਾਹੁੰਦਾ ਕਿ 50 ਕਿਲੋਮੀਟਰ 'ਤੇ ਵੀ ਸੈਸ਼ਨ ਸੱਦੋ, ਬਿਜਲੀ ਦਾ ਸੰਕਟ ਅੱਜ ਹੈਗਾ, ਇਹ ਕੋਈ ਅੱਜ ਪਹਿਲੀ ਵਾਰ ਆਇਆ, ਪਿਛਲੇ ਸਾਲ ਵੀ ਅਸੀਂ 12 ਰੁਪਈਏ ਬਿਜਲੀ ਖਰੀਦੀ ਆ, ਇਹ ਸਾਨੂੰ 12 ਰੁਪਈਏ ਬਿਜਲੀ ਨਹੀਂ ਖਰੀਦਣੀ ਚਾਹੀਦੀ,
उहदे लई 2014-15 दे विच मैं एक प्रधानमंत्री नूं खत लिखिया सी। बुलाउण सैशन मैं दसूंगा की आ। ठीक है, बहुत मेहरबानी राणा गुरजीत। कहिंदे ने कि प्रधान किसी भी LOP चुन लो, मैनू मंजूर होगा, और बयानबाजी कह के एवं की बयानबाजी नहीं होनी चाहिए, और अंदर मुख्यमंत्री की तलखी होने कि एवं दल्ला होंदिया रहनिया। कैमरामैन रोशन के नाल गगन शुक्ला, डेली पोस्ट पंजाबी।